ਉਹਦਾ ਬੱਕਰਾ ਮੈਨੂੰ ਲੱਗਦਾ ਵੀ ਹਜੇ ਇੱਕ ਬੱਕਰਾ ਪਹਿਲਾਂ ਵੀ ਦੀ ਚੱਲੇ। ਹਾਂ ਉਹ ਦੇਤਾ ਦੀ ਬਾਈ। ਹਾਂ ਉਹਦਾ ਬੱਚਾ ਹੈ। ਹਾਂਜੀ ਇਹ ਉਹਦਾ ਬੱਚਾ ਦੀ ਨਹੀਂ ਉਹਦਾ ਬੱਚਾ ਨਹੀਂ, ਇਹ ਬੱਕਰਾ ਹੋਰ ਲੱਤਾ ਦੀ ਆਪਾਂ। ਅੱਛਾ ਹਾਂਜੀ ਇਹ ਨਸਵਾਰ ਰੰਗਾ ਜੀ, ਰੰਗ ਨਾ ਲੋਹਾ ਨਾ ਕਾਲਾ, ਨਸਵਾਰੀ ਰੰਗ ਚ ਹੈ। ਹਾਂਜੀ ਪੂਰਾ ਵਧੀਆ ਕੁਆਲਿਟੀ ਦਾ ਪੱਠਾ ਹੈ। ਨੱਕ ਦਾ ਵੀ ਕੋਈ ਅੰਤਾਜਾ ਨਹੀਂ, ਪੂਰਾ ਵਧੀਆ ਬਿੱਲੀ ਅੱਖ ਤੇ ਅੰਬਰਸਰਾ ਪਿਓਰ ਕੁਆਲਿਟੀ ਪੂਰੀ ਵਧੀਆ। ਅੰਗ ਪੈਰ ਸਾਰੇ ਪੂਰੇ ਜੜਤੀਦਾਰ ਐ ਮੋੜਦੀ ਮਤਲਬ ਇਹ ਹਾਂ ਦਾ ਬਾਲੀ ਵਧੀਆ ਲੱਕੜੀ ਜਦੋਂ ਪੂਰੇ ਦੁੱਧ ਦੀ ਹੋ ਗਈ। ਹਾਂਜੀ ਹਾਂ ਦੂਏ ਸੂਏ ਇਹ ਦੂਏ ਜੀ, ਦੂਏ ਸੂਏ ਪੱਠਾ ਹੈ ਜੀ, ਪੂਰੀ ਵਧੀਆ ਕੁਆਲਿਟੀ, ਥਣ ਚੱਡਾ ਪੂਰਾ ਪੱਕਾ ਵਧੀਆ ਭਾਂਡਾ। ਹੁਣ ਸੂਈ ਹੈ। ਹਾਂਜੀ ਬਹੁਤ ਵਧੀਆ ਬਾਈ ਦਾ ਮਾਲ ਹੈ ਜੀ। ਬਾਕੀ ਵੀਡੀਓ ਰਾਹੀਂ ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਰਾਜੂ ਬਾਈ ਮਾੜੀਆਂ ਤਾਂ ਦਿਖਾਉਂਦਾ ਹੀ ਨਹੀਂ ਬਹੁਤ।